हेलो रूबी दी, तुहानू सारयां नू प्यार भरी सत श्री अकाल। ते अज मैं तुहानू श्री बलराज साहनी दी लिखी हुई एक मिठी याद सुनाउण जा रही हाँ। कोई जमाना सी जदों जिंदगी दे रंग मंच ते मैं एक साहित्यकार दे तौर ते विचरन दा ख्वाहिशमंद सां। उदों इस गल दी शायद मैं कदे कल्पना भी नहीं सी कीती कि इस विशाल जीवन नाटक विच मैं एक अदाकार दा पाठ वधेरे निपुणता नाल निभा सकांगा। इसका अहसास मैनू उदों होया जदों कुदरत दे इस विशाल मंच उत्ते कई तरह के निपुण अदाकारां दे विचकार अपनी वक्री होंद कायम रखण लई मैं हालात नाल घुलदा रहा। परिस्थितियां दीआं मजबूरियां ने मैनू कई तरह की अदाकारी करवाई। इस सारी भटकण विच आखर अदाकार दा पाठ ही अजिहा निकलिया जिस विच मैं अपने आप नूं मैं बनाउण दी रीझ पूरी हुंदी वेखी। जदों भी कदे अतीत वल झाती मारदा हाँ तां जापदा है मैं हमेशा ही किसी अजिहे पहाड़ी दरिया विच पए पत्थर दे गीटे वांग रिड़दा रहा हाँ जो नाले तां उस नूं उंगली लाई अपनी तोरे तोरदा रहिंदा है ते नाले बुत घाड़े वांग उस दी शकल घड़ के भी स्वाद माणदा है। अजिही हालत विच विचारा पत्थर गीटा इतों वध होर की कर सकता है कि जिथे भी कोई चंगी जी थान लभे फट डेरा ला लवे। पर इन्नी गल का ख्याल रखे कि थान कोई अजिही ही होवे जिथे पानी का वहन उसनों उका गोल मटोल गोला ही ना बना तरे, क्योंकि अजिही वस्ता कोई थान टिकाणा तो हुंदा नहीं। जिथों तक साहित्य चेटक का सवाल है मेरा तो यह हाल है कि जे कदे मैनू कोई ये सवाल कर बैठे कि मेरी जिंदगी की सब तो वड्डी ख्वाहिश की है तो मैं आखांगा काश मैं एक अत प्यारा कवि हो सकता हुंदा। तां भावें यह भी चंगी तरह जानता हाँ कि यह ख्वाहिश शायद जिंदगी भर भी पूरी नहीं कर सकांगा, पर इस तो मेरा मतलब यह नहीं कि इस इच्छा के फलस्वरूप मैनू अपनी अदाकारी की जिंदगी तो नफरत है। अदाकारी तो मेरी नज़रों में एक महान कला है जिस विच पूरी निपुणता प्राप्त करने लई अणथक मेहनत ते लगन बगैर गल नहीं बनती। पर जे कदे मन जरा उचाट हो भी जाता है तो इस करके कि फिल्मी दुनिया के मौजूदा माहौल विच इंज दी मेहनत ते लगन जे असंभव नहीं तो घट्टो घट मुश्किल जरूर है। जे प्रेमचंद वांग मैं भी इस माहौल तो घबरा के नस नहीं तुरिया तो इसका कारण यही है कि समय की तौर नाल फिल्मी माहौल विच काफ़ी तब्दीली आ गई है ते चंगियां अते उच्च पद्धर दियां फिल्मां नूं दर्शक अजकल वधेरे उत्तेजना नाल उड़ीकदे हन। पर की पता हो सकदा है ये मेरी खुशफहमी ही होवे, पर नहीं, कई बार कुछ अजिहियां प्यारियां जिहियां गल्लां वापर जांदियां हन कि मन उम्मीदां ते उमंगां दी लो विच खिड़ पुड़ जाता है। तो घट्टो घट उस वेले कुछ चिर लई मैनू अपनी ये अदाकारी की जिंदगी प्यारी जी लगन लग पैंदी है। कहानी घड़न का ना तो समा ही मिलता तो ना ही मेरे ख्याल विच मैं हुण तकनीक की उस कला का ही मालक हाँ जिस दियां कलात्मक छूहां नाल अज तो 15 साल पहला मैं कदे कदे कोई अजिही चंगी कहानी लिख लैंदा हुंदा सी। पर अजिही एक अभुल याद की कहानी सुनावां तुहानू। अदाकारी दे जीवन विच मोटरसाइकिल काफ़ी चिर मेरा साथ निभाउंदा रहा है। यह मोटरसाइकिल मैं 1947 च लिया सी ते जे होर भी सच आखां तां यह मैं उस दिन खरीदिया सी जिस दिन हिंदुस्तान ने पहली बार आज़ाद फिजा विच साह लिया सी। हुण जिवें साडी आज़ादी दी राजसी मशीन दे कुछ पुरजे तां एकदम वधिया ते मजबूत हन ते कुछ उक्का ही ढिल्लड़ ते निटाल पए होए हन। बिल्कुल उही हाल मेरे मोटरसाइकिल दा है। कई मित्रां यारां ने मैनू मोटरसाइकिल वेच के कार लैण दी वी सलाह दित्ती है, पर की करां इस अत प्यारे मित्र नालों विछड़ना मेरे लई उन्ना ही असह है जिन्ना जवाहर लाल नहरू लई कांग्रेस नूं छड़ना सी। पिछले साल दी गल है, एक दिन मैं अपने स्नेही मित्र लेखक कृष्ण चंद्र होरां दे घरों वापस अपने घर वल जा रहा सां कि अंधेरी स्टेशन दे चौंक कोल आ के मेरा मोटरसाइकिल जवाब दे गया। शायद क्लच दे तार दा टांका टुट गया सी ते हुण मुरम्मत बगैर इस चलना भी नहीं सी। मैनूं डाढा गुस्सा आया। सवेरे भी घरों बगैर कुछ खाद्या पीत्या बगैर नहात्या धोत्या तुर पिया सां। कपड़े भी एवें जिही पा छड्डे हुए सन।
ਕ੍ਰਿਸ਼ਨ ਨਾਲ ਗੱਪਾਂ 'ਚੋਂ ਚੱਲੀਆਂ, ਟਾਈਮ ਦਾ ਪਤਾ ਹੀ ਨਾ ਲੱਗਿਆ। ਹੁਣ ਦੁਪਹਿਰ ਸਿਰ 'ਤੇ ਸਵਾਰ ਸੀ ਕੜਕਦੀ ਧੁੱਪ ਅਤੇ ਉੱਤੋਂ ਉਹਨਾਂ ਲੋਕਾਂ ਦੀਆਂ ਨਜ਼ਰਾਂ ਦੀ ਅਸਹਿ ਗਰਮੀ ਜੋ ਹਰ ਫਿਲਮੀ ਅਦਾਕਾਰ ਦੀ ਹਰ ਹਰਕਤ ਦਿਲਚਸਪੀ ਨਾਲ ਵਾਚਦੇ ਹਨ। ਨਾਲ ਮੇਰਾ ਮਨ ਕਾਲਾ ਪੈਣ ਲੱਗਾ। ਕੰਬਖਤ ਮੋਟਰਸਾਈਕਲ ਉੱਤੇ ਅੰਦਰੇ ਅੰਦਰ ਕੁੜਦਾ ਮੈਂ ਬਾਜ਼ਾਰ ਵਿੱਚ ਇੱਧਰ ਉੱਧਰ ਝਾਤੀਆਂ ਮਾਰਨ ਲੱਗਾ ਤਾਂ ਕਿ ਠੀਕ ਕਰਵਾਉਣ ਲਈ ਕੋਈ ਮਿਸਤਰੀ ਹੀ ਨਜ਼ਰੀ ਪੈ ਜਾਵੇ। ਕਈ ਥਾਈਂ ਪੁੱਛ ਪੜਤਾਲ ਕੀਤੀ ਪਰ ਵੈਲਡਿੰਗ ਦਾ ਕੰਮ ਕਿਸੇ ਨੂੰ ਵੀ ਨਹੀਂ ਸੀ ਆਉਂਦਾ। ਆਖਰ ਇੱਕ ਸੱਜਣ ਨੇ ਦੱਸਿਆ ਕਿ ਚੌਂਕ ਕੋਲ ਇੱਕ ਠੇਲੇ ਵਾਲੀ ਦੀ ਦੁਕਾਨ ਹੈ ਅਤੇ ਉਸ ਦਾ ਮੁੰਡਾ ਪਹਿਲੇ ਕਿਸੇ ਵਰਕਸ਼ਾਪ ਵਿੱਚ ਲੱਗਾ ਹੋਇਆ ਸੀ ਪਰ ਅੱਜ ਕੱਲ੍ਹ ਵਿਹਲਾ ਹੀ ਹੈ ਅਤੇ ਅਕਸਰ ਬਾਪੂ ਦੀ ਦੁਕਾਨ 'ਤੇ ਹੀ ਬੈਠਾ ਰਹਿੰਦਾ। ਮੁੜ ਕੇ 'ਚ ਭਿੱਜਾ ਉਸ ਲੋਹੇ ਦੀ ਹਾਥੀ ਨੂੰ ਰੇੜਦਾ ਆਖਰ ਉਸ ਠੇਲੇ ਵਾਲੀ ਦੀ ਦੁਕਾਨ 'ਤੇ ਪੁੱਜਾ। ਕਈ ਤਮਾਸ਼ਬੀਨ ਮੇਰੇ ਮਗਰ ਲੱਗੇ ਹੋਏ ਸਨ। ਦੁਕਾਨ 'ਤੇ ਉਸ ਬੁੱਢੇ ਦਾ ਮੁੰਡਾ ਬੈਠਾ ਡਾਲਡੇ ਦਾ ਟੀਨ ਕੁੱਟਣ 'ਚ ਮਸਤ ਸੀ। ਉਸ ਲਾਪਰਵਾਹੀ ਜਿਹੀ ਵਿੱਚ ਇੱਕ ਨਜ਼ਰ ਮੇਰੇ 'ਤੇ ਸੁੱਟੀ ਅਤੇ ਫਿਰ ਕੰਮ ਵਿੱਚ ਜੁੱਟ ਗਿਆ। ਮੇਰੀ ਗੱਲ ਵੀ ਉਸ ਉਸੇ ਹੀ ਅਜੀਬ ਅੰਦਾਜ਼ ਨਾਲ ਸੁਣੀ ਅਤੇ ਫਿਰ ਬਗੈਰ ਮੋਟਰਸਾਈਕਲ ਨੂੰ ਹੱਥ ਲਾਇਆ ਹੀ ਆਖਣ ਲੱਗਾ, ਇਸਕੋ ਇੱਕ ਸਾਈਡ ਪਰ ਉਧਰ ਛੋੜ ਦਿਉ, 2 ਘੰਟੇ ਬਾਅਦ ਆ ਕਰ ਲੈ ਜਾਣਾ। ਅਤੇ ਫਿਰ ਉਹ ਟੀਨ ਕੁੱਟਣ ਵਿੱਚ ਲੀਨ ਹੋ ਗਿਆ। ਮੈਂ ਪਹਿਲਾਂ ਹੀ ਬੜਾ ਪਰੇਸ਼ਾਨ ਸਾਂ, ਉਸ ਦਾ ਵਤੀਰਾ ਮੈਨੂੰ ਬੜਾ ਚੁੱਭਿਆ, ਨਾਲ ਹੀ ਉਸਦੀ ਲਿਆਕਤ 'ਤੇ ਵੀ ਮੈਨੂੰ ਸੰਦੇਹ ਹੋਣ ਲੱਗ ਪਿਆ। ਕਿੱਥੇ ਡਾਲਡੇ ਦੇ ਟੀਨ ਨੂੰ ਟਾਂਕੇ ਲਾਉਣੇ ਅਤੇ ਕਿੱਥੇ ਕਲੱਚ ਨੂੰ। ਫਿਰ ਪਤਾ ਨਹੀਂ ਉਸ ਕੋਲ ਵੈਲਡਿੰਗ ਦਾ ਲੋੜੀਂਦਾ ਸਮਾਨ ਹੈ ਵੀ ਸੀ ਜਾਂ ਨਹੀਂ। ਆਪਣੀ ਤਸੱਲੀ ਨੇ ਉਸਨੂੰ ਮੈਂ ਕਈ ਤਰ੍ਹਾਂ ਦੇ ਸਵਾਲ ਕੀਤੇ ਪਰ ਉਸ ਪਿਓ ਦੇ ਪੁੱਤਰ ਨੇ ਇੱਕ ਦਾ ਵੀ ਤਸੱਲੀ ਬਖਸ਼ ਜਵਾਬ ਨਾ ਦਿੱਤਾ। ਘੜੀ ਮੁੜੀ ਬਸ ਇੰਨਾ ਹੀ ਆਖ ਛੱਡਦਾ, ਹਾਂ ਹੋ ਜਾਏਗਾ, 2 ਘੰਟੇ ਬਾਅਦ ਆ ਕਰ ਲੈ ਜਾਣਾ। ਗੁੱਸਾ ਤਾਂ ਇੰਨਾ ਆਇਆ ਕਿ ਜੇ ਮੋਟਰਸਾਈਕਲ ਉੱਥੇ ਛੱਡਣ ਬਗੈਰ ਕੋਈ ਹੋਰ ਚਾਰਾ ਹੋ ਸਕਦਾ ਹੁੰਦਾ ਤਾਂ ਸ਼ਾਇਦ ਉਸਦੀ ਚੰਗੀ ਖਬਰ ਲੈਂਦਾ, ਪਰ ਮਜਬੂਰੀ ਸੀ, ਮੈਂ ਚੁੱਪ ਧਾਰ ਲਈ। ਮੋਟਰਸਾਈਕਲ ਉਸਦੇ ਦੱਸੇ ਥਾਂ 'ਤੇ ਟਿਕਾ ਕੇ ਜਾਣ ਲੱਗਿਆਂ ਮੈਂ ਫਿਰ ਆਖ ਬੈਠਾ, ਪੈਸੇ ਕਿਤਨੇ ਲੋਗੇ? ਅਤੇ ਫਿਰ ਉਵੇਂ ਹੀ ਲਾਪਰਵਾਹੀ ਦੇ ਅੰਦਾਜ਼ ਵਿੱਚ ਉਸਦੇ ਹਾਸੇ ਦੀ ਆਵਾਜ਼ ਗੂੰਜੀ, 2 ਰੁਪਏ ਦੇ ਦੇਣਾ ਔਰ ਗਿਆ। ਮੈਨੂੰ ਜਾਪਿਆ ਮੇਰੀ ਕਾਫ਼ੀ ਬੇਇੱਜ਼ਤੀ ਹੋ ਚੁੱਕੀ ਹੈ। ਆਪਣੀ ਜ਼ਮੀਰ ਕਾਇਮ ਰੱਖਣ ਲਈ ਜ਼ਰਾ ਰੋਬਦਾਰ ਆਵਾਜ਼ ਵਿੱਚ ਤਾਂ ਕਿ ਆਲੇ ਦੁਆਲੇ ਖਲੋਤੇ ਤਮਾਸ਼ਬੀਨਾਂ ਦੇ ਕੰਨਾਂ ਤੱਕ ਵੀ ਅੱਪੜ ਜਾਏ ਮੈਂ ਉਸਨੂੰ ਆਖਿਆ, ਦੇਖੋ 2 ਘੰਟੇ ਕੇ ਬਾਅਦ ਆਉਣਾ ਤੋ ਹਮਾਰੇ ਲਈ ਮੁਸ਼ਕਲ ਹੋਗਾ, ਤੁਮ ਠੀਕ ਰੱਖਣਾ, ਹਮ ਸ਼ਾਮ ਕੋ 5-6 ਵਜੇ ਆ ਕਰ ਲੈ ਜਾਏਂਗੇ। ਬੇਧਿਆਨੀ ਜਿਹੀ ਵਿੱਚ ਉਸ ਅੱਛਾ ਆਖਿਆ ਅਤੇ ਮੈਂ ਚੌਂਕ ਵੱਲ ਵਾਪਸ ਤੁਰ ਪਿਆ। ਉਮੀਦ ਸੀ ਚੌਂਕ 'ਤੇ ਕੋਈ ਨਾ ਕੋਈ ਟੈਕਸੀ ਮਿਲ ਜਾਏਗੀ ਪਰ ਨਿਰਾਸ਼ਾ ਹੀ ਹੱਥ ਲੱਗੀ, ਨਾਲ ਹੀ ਬੱਸ ਸਟੋਪ ਸੀ। ਬੜਾ ਦਿਲ ਕੀਤਾ ਜਾ ਕੇ ਲਾਈਨ 'ਚ ਲੱਗ ਜਾਵਾਂ। ਲਾਈਨ ਕੋਈ ਲੰਬੀ ਵੀ ਨਹੀਂ ਸੀ ਅਤੇ 5-10 ਮਿੰਟਾਂ 'ਚ ਬੱਸ ਵੀ ਆਉਣ ਵਾਲੀ ਸੀ, ਪਰ ਖਿਆਲ ਆਇਆ ਕਿ ਇਹ ਸਾਰੇ ਤਮਾਸ਼ਬੀਨ ਜੋ ਮਗਰ ਲੱਗੇ ਫਿਰਦੇ ਸਨ ਵਿਚਾਰੇ ਕੀ ਸੋਚਣਗੇ। ਇੱਕ ਕਾਮਯਾਬ ਫਿਲਮੀ ਅਦਾਕਾਰ ਲਈ ਤਾਂ ਮੋਟਰਸਾਈਕਲ 'ਤੇ ਵੀ ਕਿਤੇ ਜਾਣਾ ਰੌਲੇ ਰੱਪੇ ਦਾ ਮਸਲਾ ਇਕੱਠਾ ਕਰਨ ਵਾਲੀ ਗੱਲ ਸੀ। ਉਸ ਕੋਲ ਤਾਂ ਇੱਕ ਸ਼ਾਨਦਾਰ ਕਾਰ ਹੋਣੀ ਚਾਹੀਦੀ ਹੈ ਅਤੇ ਫਿਰ ਬੱਸ ਦੀ ਲਾਈਨ 'ਚ ਲੱਗਣਾ। ਉਫ, ਇਹ ਤਾਂ ਉਹਨਾਂ ਵਿਚਾਰਿਆਂ ਲਈ ਬੜੀ ਹਿਰਦੇ ਵੇਦਕ ਗੱਲ ਸੀ। ਨਾਲੇ ਉਹਨਾਂ ਨੂੰ ਕੀ ਪਤਾ ਮੇਰੇ ਬੱਸ ਸਟੋਪ 'ਤੇ ਪਹੁੰਚਦਿਆਂ ਹੀ ਕਈ ਤਰ੍ਹਾਂ ਦੇ ਫਿਕਰੇ ਕੱਸਣੇ ਸ਼ੁਰੂ ਕਰ ਦੇਣ। ਚਾਹੁੰਦਿਆਂ ਹੋਇਆਂ ਵੀ ਮੈਂ ਬੱਸ ਸਟੋਪ 'ਤੇ ਜਾਣ ਦੀ ਦਲੇਰੀ ਨਾ ਕਰ ਸਕਿਆ। ਬੱਸ ਆਈ ਅਤੇ ਤੁਰ ਵੀ ਗਈ ਅਤੇ ਮੈਂ ਸੋਚਾਂ ਵਿੱਚ ਗੁੰਮ ਉੱਥੇ ਹੀ ਖਲੋਤਾ ਰਹਿ ਗਿਆ। ਇਸੇ ਵੇਲੇ ਅਚਾਨਕ ਹੀ ਖਵਾਜਾ ਅਹਿਮਦ ਅੱਬਾਸ ਆਪਣੀ ਕਾਰ ਵਿੱਚ ਆਉਂਦੇ ਦਿਸੇ। ਮੈਨੂੰ ਸੁੱਖ ਦਾ ਸਾਹ ਆਇਆ, ਕਾਰ ਵਿੱਚ ਉਹਨਾਂ ਦੇ ਨਾਲ ਬਹਿ ਤਾਂ ਗਿਆ ਪਰ ਇੱਥੇ ਵੀ ਖੂਹ 'ਚੋਂ ਨਿਕਲ ਕੇ ਖਾਈ 'ਚ ਡਿੱਗਣ ਵਾਲੀ ਗੱਲ ਹੋ ਗਈ। ਅੱਬਾਸ ਨੂੰ ਸ਼ਾਇਦ ਉਸ ਦਿਨ ਕਿਸੇ ਸਾਥ ਦੀ ਹੀ ਬੇਹੱਦ ਲੋੜ ਸੀ। ਮੈਨੂੰ ਘਰ ਅਪੜਾਉਣ ਦੀ ਥਾਂ ਉਹ ਸਾਰਾ ਦਿਨ ਆਪਣੇ ਨਾਲ ਹੀ ਭੌਂਦਾ ਰਿਹਾ, ਕਦੇ ਇੱਕ ਸਟੂਡੀਓ, ਕਦੇ ਦੂਜੇ, ਕਦੇ ਲੈਬੋਰਟਰੀ ਅਤੇ ਕਦੇ ਆਪਣੇ ਘਰ। ਸ਼ਾਮ ਦੇ 7 ਵਜੇ ਤੱਕ ਇੰਝ ਹੀ ਉਸ ਦੇ ਨਾਲ ਫਿਰਦਾ ਫਿਰਾਉਂਦਾ ਰਿਹਾ। ਮੋਟਰਸਾਈਕਲ ਦਾ ਤਾਂ ਉੱਕਾ ਹੀ ਧਿਆਨ ਵਿਸਰ ਚੁੱਕਿਆ ਸੀ। ਕੋਈ 8 ਵਜੇ ਦੇ ਕਰੀਬ ਜਦੋਂ ਮੇਰਾ ਘਰ ਜਾਣ ਦਾ ਇਰਾਦਾ ਹੋਇਆ ਤਾਂ ਇੱਕਦਮ ਮੋਟਰਸਾਈਕਲ ਦਾ ਖਿਆਲ ਆਇਆ। ਕਾਫ਼ੀ ਹਨੇਰਾ ਹੋ ਚੁੱਕਿਆ ਸੀ ਪਰ ਸ਼ਹਿਰ ਦੇ ਬਾਹਰਲੇ ਇਲਾਕੇ ਦੀਆਂ ਦੁਕਾਨਾਂ ਤਾਂ ਕਾਫ਼ੀ ਛੇਤੀ ਬੰਦ ਹੋ ਜਾਂਦੀਆਂ ਹਨ। ਇਹ ਵੀ ਡਰ ਭਾਸਿਆ ਕਿ ਕਿਤੇ ਉਹ ਮਿਸਤਰੀ ਦਾ ਮੁੰਡਾ ਮੇਰਾ ਮੋਟਰਸਾਈਕਲ ਉੱਥੇ ਸੜਕ 'ਤੇ ਹੀ ਛੱਡ ਕੇ ਕਿਧਰੇ ਤੁਰਨਾ ਗਿਆ ਹੋਵੇ। ਮੈਂ ਫਟਾਫਟ ਅੰਧੇਰੀ ਵੱਲ ਟੈਕਸੀ ਦੌੜਾਈ। ਅੰਧੇਰੀ ਚੌਂਕ ਦੇ ਨੇੜੇ ਤੇੜੇ ਦੀਆਂ ਸਾਰੀਆਂ ਦੁਕਾਨਾਂ ਬੰਦ ਪਈਆਂ ਸਨ, ਸਿਰਫ ਕੁਝ ਕੁ ਹੋਟਲ ਖੁੱਲ੍ਹੇ ਸਨ। ਠੇਲੇ ਵਾਲੇ ਦੀ ਦੁਕਾਨ ਦੇ ਕੋਲ ਪਹੁੰਚ ਕੇ ਮੈਂ ਚਾਰੇ ਪਾਸੇ ਨਜ਼ਰ ਦੌੜਾਈ। ਉਸ ਲਾਈਨ ਦੀਆਂ ਸਾਰੀਆਂ ਦੁਕਾਨਾਂ ਬੰਦ ਸਨ ਅਤੇ ਮੇਰਾ ਮੋਟਰਸਾਈਕਲ ਕਿਸੇ ਯਤੀਮ ਬੱਚੇ ਵਾਂਗ ਕੱਲਮ ਕੱਲਾ ਸੜਕ 'ਤੇ ਇੱਕ ਪਾਸੇ ਪਿਆ ਸੀ। ਟੈਕਸੀ ਤੋਂ ਉੱਤਰ ਕੇ ਮੈਂ ਕੋਲ ਗਿਆ।
ਸਾਰੇ ਦਿਨ ਦੇ ਮਿੱਟੀ ਘੱਟੇ ਨਾਲ ਲਿਬੜੇ ਮੋਟਰਸਾਈਕਲ ਦੀ ਹਾਲਤ ਠੀਕ ਹੋਣ ਦੀ ਥਾਂ ਮੈਨੂੰ ਹੋਰ ਵੀ ਭੈੜੀ ਜਾਪ ਰਹੀ ਸੀ। ਹਾਂ, ਇਸ ਖਿਆਲ ਨਾਲ ਤਸੱਲੀ ਜ਼ਰੂਰ ਹੋਈ ਕਿ ਘੱਟੋ ਘੱਟ ਉਸਨੂੰ ਕਿਸੇ ਚੁੱਕ ਨਹੀਂ ਸੀ ਖੜਿਆ। ਮੈਂ ਕਲੱਚ ਵੱਲ ਨਜ਼ਰ ਮਾਰ ਕੇ ਦੇਖੀ, ਦਬਾ ਕੇ ਵੇਖਿਆ, ਉਹ ਸੱਚਮੁੱਚ ਮੁੰਡੇ ਨੇ ਠੀਕ ਕਰ ਦਿੱਤਾ ਹੋਇਆ ਸੀ। ਹਨੇਰੇ 'ਚ ਮੈਂ ਫਿਰ ਆਲੇ ਦੁਆਲੇ ਵੇਖਣ ਲੱਗਾ ਕਿ ਕਿਤੇ ਉਹ ਮੁੰਡਾ ਨਜ਼ਰੀ ਪਵੇ ਅਤੇ ਉਹਨੂੰ ਪੈਸੇ ਦੇ ਕੇ ਆਪਣਾ ਰਾਹ ਫੜਾਂ। ਇਸੇ ਵੇਲੇ ਇੱਕ ਇਰਾਨੀ ਚਾਹ ਵਾਲੇ ਦੀ ਦੁਕਾਨ 'ਚੋਂ ਦੋ ਮੁੰਡੇ ਮੈਨੂੰ ਆਪਣੇ ਵੱਲ ਤੁਰੇ ਆਉਂਦੇ ਦਿਸੇ। ਉਹਨਾਂ ਵਿੱਚੋਂ ਇੱਕ ਉਹੀ ਠੇਲੇ ਵਾਲੇ ਦਾ ਮੁੰਡਾ ਸੀ। ਤਸੱਲੀ ਹੋਣ 'ਤੇ ਮੈਂ ਟੈਕਸੀ ਵਾਲੇ ਨੂੰ ਪੈਸੇ ਦੇ ਕੇ ਭੇਜ ਦਿੱਤਾ। ਉਸੇ ਮੁੰਡੇ ਨੇ ਮੇਰੇ ਕੋਲ ਆ ਕੇ ਉਵੇਂ ਹੀ ਲਾਪਰਵਾਹ ਅੰਦਾਜ਼ 'ਚ ਆਖਿਆ, ਅਰੇ ਸਾਹਿਬ, ਤੁਮ ਇਤਨਾ ਦੇਰ ਸੇ ਕਿਉਂ ਆਇਆ? ਤੁਮਾਰੀ ਵਜ੍ਹਾ ਸੇ ਤੋ ਆਜ ਹਮਾਰਾ ਬਹੁਤ ਨੁਕਸਾਨ ਹੋ ਗਿਆ। ਮੁਝੇ ਅਫਸੋਸ ਹੈ, ਕੁਝ ਜ਼ਰੂਰੀ ਕਾਮ ਸੇ ਦੇਰ ਹੋ ਗਈ। ਮੈਂ ਇੰਨਾ ਹੀ ਆਖਿਆ, ਪਰ ਮੈਨੂੰ ਸਮਝ ਨਹੀਂ ਸੀ ਆ ਰਹੀ ਕਿ ਮੇਰੇ ਦੇਰ ਨਾਲ ਆਉਣ ਕਰਕੇ ਉਸ ਦਾ ਐਸਾ ਕਿਹੜਾ ਨੁਕਸਾਨ ਹੋ ਸਕਦਾ ਸੀ। ਹੋ ਸਕਦਾ ਉਹਨੇ ਕਿਤੇ ਜਾਣਾ ਹੋਵੇ ਅਤੇ ਮੇਰੇ ਕਰਕੇ ਨਾ ਜਾ ਸਕਿਆ ਹੋਵੇ। ਮੈਂ ਸੋਚਿਆ ਇੱਕ ਰੁਪਿਆ ਵੱਧ ਦੇ ਦੇਵਾਂਗਾ ਉਸਨੂੰ। ਮੇਰੇ ਕਈ ਵਾਰ ਪੁੱਛਣ 'ਤੇ ਵੀ ਜਦੋਂ ਉਸਨੇ ਆਪਣਾ ਨੁਕਸਾਨ ਦਾ ਭਾਂਡਾ ਨਾ ਭੰਨਿਆ ਤਾਂ ਮੈਨੂੰ ਡਾਢਾ ਗੁੱਸਾ ਆਇਆ। ਆਖਰ ਉਸ ਆਖ ਹੀ ਦਿੱਤਾ, ਅਰੇ ਸਾਹਿਬ, ਤੁਮਾਰਾ ਗਾੜੀ ਯਹਾਂ ਸੜਕ ਪਰ ਖੜਾ ਥਾ, ਕੋਈ ਸਾਲਾ ਟੰਕੀ ਕੀ ਕੈਪ ਉਤਾਰ ਕੇ ਲੈ ਗਿਆ। ਅਭੀ ਹਮ ਦੋ ਰੁਪਇਆ ਖਰਚ ਕੇ ਇਸਕੇ ਉੱਪਰ ਲਗਾਇਆ ਹੈ। ਟੰਕੀ ਵੱਲ ਨਜ਼ਰ ਮੇਰੀ ਗਈ, ਮੇਰੀ ਆਪਣੀ ਚਮਕਦਾਰ ਅਤੇ ਖੂਬਸੂਰਤ ਕੈਪ ਗਾਇਬ ਸੀ ਅਤੇ ਉਸ ਦੀ ਥਾਂ ਇੱਕ ਦੂਜੀ ਸਲੇਟੀ ਰੰਗ ਦੀ ਐਲੂਮੀਨੀਅਮ ਦੀ ਕੈਪ ਚੜ੍ਹੀ ਹੋਈ ਸੀ, ਜਿਸ ਨੇ ਮੇਰੇ ਮੋਟਰਸਾਈਕਲ ਦੀ ਰਹਿੰਦੀ ਖੁੰਦੀ ਸ਼ਾਨ ਵੀ ਮਿੱਟੀ ਕਰ ਸੁੱਟੀ ਸੀ। ਕੁਝ ਦਿਨ ਪਹਿਲਾਂ ਮੋਬਾਈਲ ਆਇਲ ਦੀ ਟੈਂਕੀ ਤੋਂ ਵੀ ਕੈਬ ਇਵੇਂ ਹੀ ਗਾਇਬ ਹੋਈ ਸੀ। ਉਵੇਂ ਦੀ ਹੀ ਕੈਬ ਖਰੀਦਣ ਲਈ ਮੈਂ ਸਾਰੀ ਬੰਬਈ ਛਾਣ ਮਾਰੀ ਸੀ, ਪਰ ਕਿਸੇ ਵੀ ਦੁਕਾਨ 'ਤੇ ਉਸਦੇ ਨਾਲ ਦੀ ਕੈਬ ਨਹੀਂ ਮਿਲੀ। ਉਹ ਵਿਦੇਸ਼ੀ ਕੈਬ ਹੁਣ ਇੱਥੇ ਮਿਲਦੀ ਨਹੀਂ। ਮੈਨੂੰ ਪੂਰਾ ਯਕੀਨ ਹੋ ਗਿਆ ਕਿ ਇਸ ਮੁੰਡੇ ਨੇ ਆਪ ਹੀ ਕੈਬ ਗਾਇਬ ਕੀਤੀ ਹੈ ਅਤੇ ਉਹਨੂੰ ਵੇਚ ਵਾਚ ਕੇ ਕਿਤੋਂ 5-10 ਰੁਪਏ ਝਾੜ ਲਏਗਾ ਅਤੇ ਉੱਤੋਂ ਹਰਾਮੀ ਆਖ ਰਿਹਾ ਸੀ ਕਿ ਨੁਕਸਾਨ ਹੋ ਗਿਆ। ਤੁਹਾਰਾ ਕੈਸਾ ਨੁਕਸਾਨ ਹੋਆ ਮਾਸਟਰ? 10-20 ਰੁਪਏ ਕਿ ਮੇਰੀ ਕੈਬ ਗੁੰਮ ਹੋ ਗਈ ਔਰ ਬਾਜ਼ਾਰ ਮੇਂ ਆਜਕਲ ਯੇ ਮਿਲਤੀ ਵੀ ਨਹੀਂ। ਦੁਕਾਨ ਕੇ ਸਾਹਮਣੇ ਗਾੜੀ ਖੜੀ ਥੀ, ਕਿਆ ਤੁਮ ਉਸਕਾ ਖਿਆਲ ਵੀ ਨਹੀਂ ਰੱਖ ਸਕਦੇ ਥੇ? ਗੁੱਸੇ ਵਿੱਚ ਭਰਿਆ ਪੀਤਾ ਮੈਂ ਵਰ ਪਿਆ ਅਤੇ ਉਸਦਾ ਜਵਾਬ ਸੀ, ਹਮਕੋ ਮਾਲੂਮ ਥਾ ਤੁਮ ਐਸਾ ਹੀ ਬੋਲੇਗਾ, ਤਭੀ ਤੋ ਆਪਣੀ ਜੇਬ ਸੇ ਪੈਸਾ ਖਰਚ ਕਰਕੇ ਦੂਸਰਾ ਫਿੱਟ ਕੀਆ ਹੈ। ਹਮ ਦੁਕਾਨ ਪਰ ਬੈਠ ਕਰ ਆਪਣਾ ਕੰਮ ਕਰੇਗਾ ਜਾਂ ਤੁਮਾਰੀ ਗਾੜੀ ਕੀ ਚੌਕੀਦਾਰੀ? ਮਨ ਵਿੱਚ ਆਇਆ ਕਿ ਇੱਕ ਵਾਰ ਇਹਨੂੰ ਇਹਦੀ ਬੇਲਿਹਾਜ਼ੀ ਦਾ ਸਵਾਦ ਤਾਂ ਚਖਾਵਾਂ, ਪਰ ਹਾਲਾਤ ਜਾਂਚ ਕੇ ਮੈਂ ਆਪਣੇ ਆਪ 'ਤੇ ਕਾਬੂ ਪਾ ਲਿਆ। ਮੈਂ ਇਕੱਲਾ ਸਾਂ, ਪਰਾਈ ਥਾਂ ਸੀ, ਉਹ ਦੋ ਜਣੇ ਸਨ ਅਤੇ ਚੰਗੇ ਛੱਟੇ ਹੋਏ ਲੋਫਰ ਲੱਗਦੇ ਸਨ। ਨਾਲੇ ਕੀ ਪਤਾ ਗੱਲ ਵੱਧ ਜਾਂਦੀ ਤਾਂ ਹੋਰ ਕਿੰਨੇ ਯਾਰ ਦੋਸਤ ਉਹਨਾਂ ਦੇ ਨੇੜਿਓਂ ਤੇੜਿਓਂ ਨਿਕਲ ਆਉਂਦੇ। ਗੱਲ ਠੱਪਣ ਲਈ ਮੈਂ ਕਲੱਚ ਦੀ ਮਜ਼ਦੂਰੀ ਦੇ 2 ਰੁਪਈਆਂ ਦੇ ਨਾਲ 2 ਰੁਪਏ ਉਸ ਲੀਚੜ ਦੀ ਕੈਬ ਦੇ ਵੀ ਧਰ ਦਿੱਤੇ। ਇੱਕ ਵਾਰ ਤਾਂ ਉਸ ਬੜੇ ਸ਼ਾਹਾਨਾ ਅੰਦਾਜ਼ 'ਚ ਲੈਣ ਤੋਂ ਇਨਕਾਰ ਕਰ ਦਿੱਤਾ ਅਤੇ ਫਿਰ ਲੈ ਵੀ ਲਏ। ਉਸ ਦੀ ਕਮੀਨਗੀ ਹੱਦੋਂ ਵੱਧ ਰਹੀ ਸੀ। ਮੈਂ ਫਟਾਫਟ ਮੋਟਰਸਾਈਕਲ ਸਟਾਰਟ ਕਰਕੇ ਛੇਤੀ ਤੋਂ ਛੇਤੀ ਇਸ ਮਾਹੌਲ 'ਚੋਂ ਖਿਸਕ ਜਾਣਾ ਚਾਹੁੰਦਾ ਸਾਂ, ਉਹਨਾਂ ਹਰਾਮੀਆਂ ਦੀਆਂ ਤਿੱਖੀਆਂ ਨਜ਼ਰਾਂ ਤੋਂ ਬਹੁਤ ਦੂਰ। ਗੱਲਾਂ ਗੱਲਾਂ ਵਿੱਚ ਹੀ 3-4 ਮੁੰਡੇ ਕਿਤੋਂ ਹੋਰ ਨਿਕਲ ਆਏ। ਮੈਂ ਮਨ 'ਚ ਬੜਾ ਕੁੜਿਆ, ਇਸ ਮੁਲਕ 'ਚ ਫਿਲਮੀ ਅਦਾਕਾਰ ਹੋਣਾ ਵੀ ਪਾਪ ਹੈ। ਚੰਗੇ ਕਰਮਾਂ ਨੂੰ ਪਹਿਲੀ ਕਿੱਕ ਮਾਰਦਿਆਂ ਹੀ ਮੋਟਰਸਾਈਕਲ ਸਟਾਰਟ ਹੋ ਗਿਆ। ਮੇਰੀਆਂ ਨਜ਼ਰਾਂ ਉਸ ਮੁੰਡੇ ਦਾ ਧੰਨਵਾਦ ਕਰਨੋਂ ਨਾ ਰਹਿ ਸਕੀਆਂ, ਕਿਉਂਕਿ ਪਿਛਲੇ ਕੁਝ ਚਿਰ ਤੋਂ ਕਾਰਬੋਰੇਟਰ ਸਾਫ਼ ਕਰਨ ਵਾਲਾ ਪਿਆ ਹੋਇਆ ਸੀ, ਜਿਸ ਕਰਕੇ 5-7 ਕਿੱਕਾਂ ਮਾਰਨ ਪਿੱਛੋਂ ਹੀ ਮੋਟਰਸਾਈਕਲ ਸਟਾਰਟ ਹੁੰਦਾ ਸੀ। ਅਤੇ ਹੁਣ ਜੇ ਛੇਤੀ ਸਟਾਰਟ ਨਾ ਹੁੰਦਾ ਤਾਂ ਇਹਨਾਂ ਮੁੰਡਿਆਂ ਨੂੰ ਮੈਨੂੰ ਚੜਾਉਣ ਦਾ ਹੋਰ ਵੀ ਮੌਕਾ ਮਿਲ ਜਾਣਾ ਸੀ। ਇੰਜਨ ਸਟਾਰਟ ਹੁੰਦਿਆਂ ਹੀ ਮੈਂ ਫਟਾਫਟ ਤੁਰਨ ਦੀ ਕੀਤੀ। ਕਾਲ 'ਚ ਬੱਤੀ ਜਗਾਉਣੀ ਵੀ ਭੁੱਲ ਗਿਆ। ਕੁਝ ਅਗਾਂਹ ਜਾ ਕੇ ਮੈਂ ਬੱਤੀ ਦਾ ਸਵਿੱਚ ਔਨ ਕੀਤਾ। ਕਾਫ਼ੀ ਦਿਨਾਂ ਤੋਂ ਇਹ ਕੁਝ ਢਿੱਲਾ ਜਿਹਾ ਪਿਆ ਸੀ, ਜਿਸ ਕਰਕੇ ਪਿਛਲੀ ਬੱਤੀ ਉੱਕਾ ਹੀ ਨਹੀਂ ਸੀ ਜਗਦੀ ਅਤੇ ਅਗਲੀ ਵੀ ਜਗਦੀ ਬੁਝਦੀ ਹੀ ਰਹਿੰਦੀ ਸੀ। ਪਰ ਹੁਣ ਤਾਂ ਬੜੀ ਸੋਹਣੀ ਤਰ੍ਹਾਂ ਜਗ ਰਹੀ ਸੀ। ਇਸ ਨਾਲ ਮਨ ਨੂੰ ਕੁਝ ਤਾਂ ਧੀਰਜ ਹੋਇਆ, ਨਹੀਂ ਤਾਂ ਹੋ ਸਕਦਾ ਸੀ ਚੁਰਾਹੇ 'ਤੇ ਕੋਈ ਪੁਲਸੀਆ ਨੰਬਰ ਨੋਟ ਕਰ ਬਹਿੰਦਾ ਅਤੇ 15-20 ਰੁਪਏ ਹੋਰ ਗਵਾਉਣੇ ਪੈਂਦੇ। ਕੁਝ ਹੋਰ ਅਗਾਂਹ ਜਾ ਕੇ ਐਕਸਲਰੇਟਰ ਦਬਾਉਂਦਿਆਂ ਅਚਾਨਕ ਹੀ ਮੇਰਾ ਹੱਥ ਹੌਰਨ ਵਜਾਉਣ ਵਾਲੇ ਬਟਨ ਵੱਲ ਜਾ ਲੱਗਾ। ਇਹ ਬਟਨ ਵੀ ਕਾਫ਼ੀ ਚਿਰ ਤੋਂ ਢਿੱਲੜ ਮਾਲ ਹੀ ਹੋਇਆ ਪਿਆ ਸੀ। ਇਹ ਹਾਰਨ ਵੀ ਨਹੀਂ ਸੀ ਵੱਜਦਾ। ਮੈਂ ਠੀਕ ਕਰਵਾਉਣ ਦੀ ਕੋਸ਼ਿਸ਼ ਤਾਂ ਕੀਤੀ, ਕਿਉਂਕਿ ਹੌਰਨ ਵਜਾਉਣਾ ਮੈਨੂੰ ਪਸੰਦ ਨਹੀਂ ਸੀ, ਪਰ ਅੱਜ ਮੇਰਾ ਹੱਥ ਵੱਜਦਿਆਂ ਹੀ ਹੌਰਨ ਜ਼ੋਰ ਦੀ ਅਜੀਬ ਜਿਹੀ ਆਵਾਜ਼ ਵਿੱਚ ਵੱਜ ਪਿਆ। ਇਸ ਦੀ ਇੰਨੀ ਪਿਆਰੀ ਆਵਾਜ਼ ਸੁਣ ਕੇ ਮੈਨੂੰ ਹੈਰਾਨੀ ਹੋਈ। ਪਹਿਲਾਂ ਤਾਂ ਇਹ ਭੁੱਖੇ ਬਗਿਆੜ ਵਾਂਗ ਘਉਂ ਘਉਂ ਹੀ ਕਰਦਾ ਰਹਿੰਦਾ ਸੀ,
ਅਤੇ ਇੱਕ ਹੋਰ ਅਜੀਬ ਗੱਲ ਇਹ ਹੋਈ ਕਿ ਹੌਰਨ ਦੀ ਆਵਾਜ਼ ਐਨ ਮੇਰੀ ਸੀਟ ਦੇ ਥੱਲਿਓਂ ਦੀ ਨਿਕਲੀ ਸੀ, ਜਿਸ ਨਾਲ ਖਾਮ ਖਾਂ ਮੇਰੇ ਸਾਰੇ ਸਰੀਰ ਵਿੱਚ ਝੁਣਝੁਣੀ ਜੀ ਛਾ ਗਈ, ਜਿਵੇਂ ਬੇਧਿਆਨੇ ਵਿੱਚ ਹੀ ਮੈਂ ਕੋਈ ਐਸੀ ਵੈਸੀ ਹਰਕਤ ਕਰ ਬੈਠਾ ਹੋਵਾਂ। ਇਸ ਦਾ ਮਤਲਬ ਮਿਸਤਰੀ ਦਾ ਮੁੰਡਾ ਮੇਰੇ ਨਾਲ ਇੱਕ ਹੋਰ ਸ਼ਰਾਰਤ ਕਰ ਗਿਆ ਸੀ। ਗੁੱਸਾ ਬੜਾ ਆਇਆ, ਪਰ ਪਤਾ ਨਹੀਂ ਕਿਉਂ ਨਾਲ ਬੱਚਿਆਂ ਵਾਂਗ ਘੜੀ ਮੁੜੀ ਹਾਰਨ ਵਜਾਉਣ ਲਈ ਮੇਰਾ ਮਨ ਕਾਲਾ ਪੈਣ ਲੱਗਾ। ਜਦੋਂ ਆਵਾਜ਼ ਸੀਟ ਦੇ ਵਿੱਚੋਂ ਦੀ ਨਿਕਲਦੀ ਤਾਂ ਆਪਣੇ ਆਪ ਹੀ ਮੇਰਾ ਹਾਸਾ ਨਿਕਲ ਜਾਂਦਾ। ਫਿਰ ਕੁਝ ਦੂਰ ਜਾ ਕੇ ਮੈਨੂੰ ਮਹਿਸੂਸ ਹੋਇਆ ਕਿ ਇੰਜਣ ਅੱਜ ਬੜਾ ਸੋਹਣਾ ਚੱਲ ਰਿਹਾ ਹੈ। ਖਿਆਲ ਆਇਆ ਰਾਤ ਦਾ ਵੇਲਾ ਹੈ, ਠੰਡੀ ਹਵਾ ਹੈ, ਸ਼ਾਇਦ ਇਸੇ ਕਰਕੇ ਹਲਕਾ ਫੁਲਕਾ ਜਾਪ ਰਿਹਾ। ਪਰ ਫਿਰ ਇੱਕ ਹੋਰ ਗੱਲ ਮੇਰੇ ਧਿਆਨ 'ਚ ਆਈ, ਚੈਨ ਦੇ ਚੇਨ ਬੋਕਸ ਨਾਲ ਰਗੜਨ 'ਤੇ ਜਿਹੜੀ ਖੜਖੜ ਪਹਿਲਾਂ ਹੁੰਦੀ ਸੀ ਹੁਣ ਉਸ ਦਾ ਨਾਂ ਨਿਸ਼ਾਨ ਤੱਕ ਨਹੀਂ ਸੀ। ਮੈਨੂੰ ਪੂਰਾ ਯਕੀਨ ਹੋ ਗਿਆ ਕਿ ਮੁੰਡੇ ਨੇ ਕਲੱਚ ਦਾ ਟਾਂਕਾ ਲਾ ਕੇ ਜ਼ਰੂਰ ਮੋਟਰਸਾਈਕਲ ਦੀ ਹੋਰ ਵੀ ਥੋੜ੍ਹੀ ਬਹੁਤ ਮੁਰੰਮਤ ਕੀਤੀ ਸੀ। ਪਰ ਇਹ ਸਭ ਕੁਝ ਇੰਨਾ ਅਜੀਬ ਜਿਹਾ ਜਾਪਿਆ ਕਿ ਮੈਂ ਮੋਟਰਸਾਈਕਲ ਖਿਲਾਰ ਕੇ ਉਸ ਦੇ ਇੱਕ ਇੱਕ ਪੁਰਜੇ ਨੂੰ ਧਿਆਨ ਨਾਲ ਵਾਚਣ ਲੱਗ ਪਿਆ। ਪਿਛਲੀ ਬੱਤੀ ਵੱਲ ਮੇਰਾ ਧਿਆਨ ਪਿਆ, ਉਹ ਵੀ ਜਗਦੀ ਪਈ ਸੀ। ਇਸ ਦਾ ਮਤਲਬ ਉਸਨੇ ਇਸ ਦੀ ਵਾਇਰਿੰਗ ਵੀ ਠੀਕ ਕੀਤੀ ਹੋਈ ਸੀ। ਮੋਬਿਲ ਆਇਲ ਦੀ ਟੈਂਕੀ ਵੱਲ ਧਿਆਨ ਮਾਰਿਆ ਤਾਂ ਉੱਥੇ ਵੀ ਇੱਕ ਸਸਤੀ ਜਿਹੀ ਕੈਪ ਲੱਗੀ ਹੋਈ। ਮੈਂ ਤਾਂ ਉਸ 'ਤੇ ਸਿਗਰਟ ਦਾ ਖਾਲੀ ਟੀਨ ਹੀ ਮੁੱਦਾ ਮਾਰ ਛੱਡਿਆ ਹੋਇਆ ਸੀ। ਬ੍ਰੇਕ ਵੇਖੀ, ਉਹ ਵੀ ਕੱਸੀ ਪਈ ਸੀ, ਚੈਨ ਵੀ ਐਨ ਟਿੱਚ ਸੀ, ਗੇਅਰ ਬੋਕਸ ਵੀ ਠੀਕ ਕੀਤਾ ਪਿਆ ਸੀ। ਮੈਨੂੰ ਇੱਕਦਮ ਖਿਆਲ ਆਇਆ ਆਪਣਾ ਟੂਲ ਬਾਕਸ ਤਾਂ ਦੇਖ ਲਵਾਂ, ਕੀ ਪਤਾ ਕੋਈ ਔਜ਼ਾਰ ਹੀ ਨਾ ਖਿਸਕਾ ਲਿਆ ਹੋਵੇ। ਪਰ ਟੂਲ ਬਾਕਸ ਵਿੱਚੋਂ ਔਜ਼ਾਰ ਤਾਂ ਕੀ ਜਾਣੇ ਸਨ, ਸਗੋਂ ਪੈਟਰੋਲ ਟੈਂਕ ਦੀ ਕੈਪ ਵੀ ਸਹੀ ਸਲਾਮਤ ਉਸ ਦੇ ਵਿੱਚ ਪਈ ਹੋਈ ਸੀ, ਜਿਸ ਬਾਰੇ ਉਸ ਵਿਚਾਰੇ ਨੇ ਸੋਚਿਆ ਸੀ ਸ਼ਾਇਦ ਗੁਆਚ ਗਈ ਹੈ। ਮੈਂ ਹੱਕਾ ਪੱਕਾ ਹੋਇਆ, ਕਦੇ ਇੱਕ ਚੀਜ਼ ਵੱਲ ਝਾਤੀ ਮਾਰ ਰਿਹਾ ਸਾਂ ਅਤੇ ਕਦੇ ਦੂਜੀ ਵੱਲ। ਉਸ ਮੁੰਡੇ ਨੇ ਲਏ ਤਾਂ ਸਿਰਫ ਦੋ, ਮੇਰੇ ਕੋਲੋਂ 4 ਰੁਪਏ ਸਨ ਅਤੇ ਕੰਮ ਉਸ ਘੱਟੋ ਘੱਟ 15-20 ਦਾ ਕੀਤਾ ਜਾਪਦਾ ਸੀ। ਮੈਨੂੰ ਕੱਖ ਸਮਝ ਨਹੀਂ ਸੀ ਆ ਰਹੀ, ਜੇ ਉਸਨੇ ਕੀਤਾ ਸੋ ਤਾਂ ਦੱਸਿਆ ਕਿਉਂ ਨਹੀਂ, ਇੰਝ ਮਜ਼ਾਕ ਕਰਨ ਦਾ ਭਲਾ ਕੀ ਮਤਲਬ ਹੋਇਆ। ਹੁਣ ਮੈਨੂੰ ਉਹ ਮੁੰਡਾ ਚੰਗਾ ਚੰਗਾ ਲੱਗਣ ਲੱਗ ਪਿਆ, ਇੱਕ ਬੇਕਾਰ ਬੇਰੁਜ਼ਗਾਰ ਕਾਰੀਗਰ ਜੋ ਮੋਟਰਾਂ 'ਤੇ ਇੰਜਣ ਠੀਕ ਕਰਨ ਦੀ ਥਾਂ ਆਪਣਾ ਆਪ ਡਾਲਡੇ ਦੇ ਡੱਬੇ ਕੁੱਟਣ 'ਚ ਗੁਆ ਰਿਹਾ ਸੀ। ਭਲਾ ਇੰਨਾ ਮਜ਼ਾਕੀਆ ਕਿਸਮ ਦਾ ਇਨਸਾਨ ਵੀ ਹੋ ਸਕਦਾ ਹੈ? ਇਹ ਸਭ ਕੁਝ ਮੇਰੇ ਲਈ ਅਜੀਬ ਜਿਹੀ ਬੁਝਾਰਤ ਬਣ ਗਈ। ਘਰ ਵੱਲ ਜਾਣਾ ਤਾਂ ਹੁਣ ਅਸੰਭਵ ਸੀ, ਉਸ ਦੀ ਮਿਹਨਤ ਦਾ ਮੁਆਵਜ਼ਾ ਦਿੱਤਿਆਂ ਬਗੈਰ ਜਾਂਦਾ ਕਿਵੇਂ? ਅਤੇ ਮੈਂ ਇੱਕਦਮ ਵਾਪਸ ਅੰਧੇਰੀ ਵੱਲ ਤੁਰ ਪਿਆ। ਰਾਹ ਵਿੱਚ 1-2 ਵਾਰ ਮੈਂ ਫਿਰ ਮੋਟਰਸਾਈਕਲ ਰੋਕ ਕੇ ਚੰਗੀ ਤਰ੍ਹਾਂ ਜਾਂਚਿਆ, ਪਰਖਿਆ ਕਿ ਕਿਤੇ ਮੈਨੂੰ ਭਰਮ ਤਾਂ ਨਹੀਂ ਲੱਗ ਰਿਹਾ। ਪਰ ਇੰਨਾ ਵੀ ਕਾਹਦਾ ਭੁਲੇਖਾ ਹੋਇਆ? ਕੱਲ੍ਹ ਤੱਕ ਤਾਂ ਮੈਂ ਇਸ ਨੂੰ ਗੈਰੇਜ ਵਿੱਚ ਭੇਜ ਕੇ ਸਰਵਿਸ ਕਰਵਾਉਣ ਦੀ ਜ਼ਰੂਰਤ ਮਹਿਸੂਸ ਕਰ ਰਿਹਾ ਸਾਂ ਅਤੇ ਅੱਜ ਇੰਝ ਜਾਪ ਰਿਹਾ ਸੀ ਜਿਵੇਂ ਹੁਣੇ ਹੀ ਗੈਰੇਜ ਵਿੱਚੋਂ ਸਰਵਿਸ ਕਰਵਾ ਕੇ ਵਾਪਸ ਲਿਆਂਦੀ ਹੋਵੇ। ਉਸ ਦੇ ਪੂਰੇ ਪੈਸੇ ਜ਼ਰੂਰ ਦੇਣੇ ਸਨ ਅਤੇ ਨਾਲੇ ਉਸ ਦੇ ਮਜ਼ਾਕ ਦੀ ਦਾਤ ਦੇਣ ਨੂੰ ਬੜਾ ਜੀ ਕੀਤਾ। ਹੁਣ ਥੋੜ੍ਹਾ ਜਿਹਾ ਮਨ ਘਬਰਾਇਆ ਕਿ ਕਿਤੇ ਮੈਂ ਕੋਈ ਹੋਰ ਨਵੀਂ ਮੁਸੀਬਤ ਤਾਂ ਨਹੀਂ ਮੁੱਲ ਲੈ ਰਿਹਾ। ਕੀ ਪਤਾ ਉਹ ਮੁੰਡਾ ਹੁਣ ਉੱਥੇ ਹੋਵੇ ਵੀ ਕਿ ਨਾ। ਹੋ ਸਕਦਾ ਮੈਨੂੰ ਵੇਖ ਕੇ ਉਹ ਅਤੇ ਉਹਦੇ ਸਾਥੀ ਕੋਈ ਹੋਰ ਸ਼ਰਾਰਤ ਕਰਨ 'ਤੇ ਤੁਲ ਪੈਣ, ਫਿਰ ਕੀ ਬਣੇਗਾ? ਪਰ ਪਤਾ ਨਹੀਂ ਕਿਉਂ ਮੈਂ ਰੁਕਿਆ ਨਹੀਂ। ਚੌਂਕ ਪਾਰ ਕਰਕੇ ਮੈਂ ਨਜ਼ਰ ਮਾਰੀ, ਟੀਨਾਂ ਵਾਲੀ ਦੁਕਾਨ ਖੁੱਲ੍ਹੀ ਪਈ ਸੀ ਅਤੇ ਉਸੇ ਮੁੰਡੇ ਦਾ ਬਾਪੂ ਟੀਨ ਭੰਨਣ 'ਚ ਮਗਨ ਸੀ। ਮੋਟਰਸਾਈਕਲ ਦਾ ਇੰਜਣ ਬੰਦ ਕਰਕੇ ਉਸ ਪਾਸੇ ਵੱਲ ਤੁਰਿਆ ਹੀ ਸੀ ਕਿ ਪਤਾ ਨਹੀਂ ਕਿਹੜੇ ਪਾਸਿਓਂ ਉਹੀ ਮੁੰਡਾ ਅਤੇ ਉਹਦੇ ਯਾਰ ਮੇਰੇ ਸਾਹਮਣੇ ਆ ਖਲੋਤੇ। ਮੁੰਡਾ ਮੋਟਰਸਾਈਕਲ ਕੋਲ ਜਾ ਖਲੋਤਾ ਅਤੇ ਉਹਨੂੰ ਜਾਂਚਦਿਆਂ ਬੋਲਿਆ, ਕਿਉਂ ਸਾਹਿਬ, ਫਿਰ ਕੋਈ ਖਰਾਬੀ ਹੋ ਗਈ ਕਿਆ? ਮੈਂ ਸਿੱਧਾ ਜਾ ਕੇ ਉਸਦਾ ਸੱਜਾ ਹੱਥ ਆਪਣੇ ਹੱਥ ਵਿੱਚ ਘੁੱਟ ਲਿਆ ਅਤੇ ਆਖਿਆ, ਅਰੇ ਯਾਰ, ਤੁਮ ਤਾਂ ਬੜੇ ਸ਼ਾਨਦਾਰ ਆਦਮੀ ਹੋ, ਮੁਝੇ ਮਾਲੂਮ ਨਹੀਂ ਥਾ ਕਿ ਤੁਮਨੇ ਗਾੜੀ ਪਰ ਇਤਨਾ ਕੰਮ ਕੀਆ ਹੈ, ਬਤਾਓ ਮੁਝੇ ਔਰ ਕਿਤਨੇ ਪੈਸੇ ਦੇਣੇ ਹੈ? ਕੁਛ ਨਹੀਂ ਕੁਛ ਨਹੀਂ, ਤੁਮ ਹਮ ਲੋਗ ਪਿਕਚਰ ਮੇਂ ਬਹੁਤ ਅੱਛਾ ਕੰਮ ਕਰਤਾ ਹੈ ਬਸ। ਮੇਰੀ ਹੈਰਾਨੀ ਦੀ ਹੱਦ ਨਾ ਰਹੀ, ਮੈਂ ਆਖਿਆ, ਮਗਰ ਮੈਂ ਤੋਂ ਤਮਾਮ ਵਕਤ ਇਹ ਸੋਚਦਾ ਰਹਾ ਕਿ ਤੁਮ ਮੇਰਾ ਮਜ਼ਾਕ ਉਡਾ ਰਹੇ ਹੋ। ਐਕਟਰ ਲੋਕ ਕੇ ਸਾਥ ਥੋੜ੍ਹਾ ਮਜ਼ਾਕ ਕਰਨਾ ਮੰਗਦਾ ਹੈ, ਉਹ ਹੋਠਾਂ ਵਿੱਚ ਆਪਣੀ ਮੁਸਕਣੀ ਘੁੱਟ ਕੇ ਸ਼ਰਾਰਤ ਨਾਲ ਬੋਲਿਆ। ਮੈਂ ਪੈਸੇ ਦੇਣ ਲਈ ਬਥੇਰਾ ਜ਼ੋਰ ਲਗਾਇਆ, ਪਰ ਉਸ ਮੇਰੀ ਇੱਕ ਗੱਲ ਨਾ ਮੰਨੀ, ਸਗੋਂ ਉਸਦੀ ਯਾਰ ਮੰਡਲੀ ਮੈਨੂੰ ਉਸੇ ਚਾਹ ਵਾਲੇ ਦੀ ਦੁਕਾਨ ਵੱਲ ਲੈ ਤੁਰੀ। ਮੈਨੂੰ ਉਹਨਾਂ ਚਾਹ ਪਿਆਈ ਅਤੇ ਫਿਰ ਫਿਲਮਾਂ ਬਾਰੇ
ਐਕਟਰਸਾਂ ਬਾਰੇ ਬੜੇ ਮਜ਼ੇਦਾਰ ਸਵਾਲ ਪੁੱਛਦੇ ਰਹੇ। ਮੈਂ ਸਾਰਾ ਸੰਕੋਚ ਮਿਟਾ ਕੇ ਉਹਨਾਂ ਦੀ ਮਿੱਤਰਤਾ ਵਿੱਚੋਂ ਅਕਹਿ ਸਵਾਦ ਮਾਣ ਰਿਹਾ ਸਾਂ। ਹੁਣ ਤੱਕ ਮਜ਼ਦੂਰਾਂ ਬਾਰੇ ਮੇਰਾ ਨਜ਼ਰੀਆ ਕੁਝ ਹੋਰ ਹੀ ਸੀ। ਕੰਗਾਲੀ ਅਤੇ ਮਜਬੂਰੀ ਦੀ ਹਾਲਤ ਵਿੱਚ ਵੀ ਮਜ਼ਦੂਰ ਇੰਨਾ ਹਸਮੁੱਖ, ਖੁਸ਼ ਮਿਜ਼ਾਜ ਅਤੇ ਇੰਨਾ ਬਾਦਸ਼ਾਹ ਦਿਲ ਹੋ ਸਕਦਾ ਹੈ? ਇਹ ਮੇਰੀ ਕਲਪਨਾ ਤੋਂ ਵੀ ਕਿਤੇ ਬਾਹਰੀ ਗੱਲ ਸੀ। ਇਹ ਹੈ ਮੇਰੀ ਫਿਲਮੀ ਜ਼ਿੰਦਗੀ ਦੀ ਉਹ ਅਭੁੱਲ ਯਾਦ। ਕਹਾਣੀ ਲਿਖਣ ਕਲਾ ਭੁੱਲ ਨਾ ਗਿਆ ਹੁੰਦਾ ਤਾਂ ਸ਼ਾਇਦ ਇਸ ਦੀ ਇੱਕ ਅਤਿਅੰਤ ਪਿਆਰੀ ਅਤੇ ਬੇਮਿਸਾਲ ਕਹਾਣੀ ਲਿਖ ਮਾਰਦਾ। ਧੰਨਵਾਦ ਤੁਹਾਡੇ ਸਾਰਿਆਂ ਦਾ। ਇਹ ਮਿੱਠੀ ਯਾਦ ਐਕਟਰ ਬਲਰਾਜ ਸਾਹਨੀ ਵੱਲੋਂ ਲਿਖੀ ਹੋਈ ਯਾਦ ਦੇ ਲਈ। ਅਤੇ ਜੇ ਤੁਹਾਨੂੰ ਇਹ ਮੇਰਾ ਚੈਨਲ ਪਸੰਦ ਹੈ ਤਾਂ ਤੁਸੀਂ ਇਸ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਇਸ ਨੂੰ ਜ਼ਰੂਰ ਸ਼ੇਅਰ ਕਰੋ। ਧੰਨਵਾਦ।